गौड़ी गाज नव गाज दस गाज इक्कीस पुरिया एक तनाई। सो एक हंकारी पंडित सारे देशां दे पंडतां नूं शास्त्र अर्थ करके जितदा होया बनारस अंदर आया। सो ढंडोरा फरा के सारे पंडतां नूं बड़ा चैलेंज कर दिता कि कल नूं सारे पंडित आके मेरे नाल शास्त्र अर्थ करन या मेरे अगे आके हार मान लैण ते जां मेरे नाल शास्त्र अर्थ करन। तां उस वक्त फिर की होया ढंडोरा सुन के सारे पंडित जिहड़े सी ओह चकन्ने हो गए भी चलो भी आपां चलीए अपनी जय जयकार होवेगी। कई डरदे अपने घरां चों निकले जिहड़े माड़े मोटे सीगे ओह नहीं चले। इस करके सो फरमाउंदे हन कि सोचण लगे हुण की कीता जावे जे हार गए तां सारी काशीपुरी नूं हमेशा वास्ते कलंक लग जावेगा। सो सारे जिहड़े पंडित इकट्ठे हो के अपनियां सलाहां देण लगे। सारयां दी राय अनुसार इह फैसला होया कि कबीर जी नूं अगे लाओ चलो। जदों तां कोई वडियाई करवाउणी होवे कोई खाणे पीणे दीआं गल्लां कोई पूरियां कचौरियां खीरां खाणियां फिर तां पंडित अगे। जदों हुण चर्चा करनी इह कबीर नूं मूहरे ला लो जे बेइज्जती होऊ तां कबीर दी होऊ। हार गए कबीर जी हारनगे, जितणगे तां आपां जय जयकार कर देंगे। जे जित गए फिर काशीपुरी दी जय जयकार होगी। इस तजवीज़ अनुसार साढ़े दोहीं हत्थीं लड्डू वाली गल बनती है। सो यह मता करके सारे कबीर जी कोल आए ते आखिया कबीर जी कल तुसीं बाहरों आए हुए पंडित नाल चर्चा करनी होवेगी तुसीं तैयार कर लो अपना आप। तां कबीर जी ने आखिया असीं विचार करन लई सदा ही हाजर हां, जदों जरूरत पवे बुला लिओ। ब्रह्म ज्ञानी नूं कहिड़ा पढ़न की लोड़ पैंदी हुंदी कुछ। पंडित खुशी खुशी बहुत खुश हो के बड़िया रौला पाउंदे घरों चले, चलो भी हुण कल जीती जाणा आपां ने। सो अगले दिन पंडित इकट्ठे होके कबीर जी पास आए। कबीर जी नूं अपने नाल लै के उस विद्वान पंडित कोल पहुंच गए। हुण वह विद्वान पंडित है, पंडित भी कई तरह के होंदे ने। एक विद्वान पंडित होंदे ने एक सिर्फ खाना पूरी लई श्राद्धां दे विच खीर खाण नूं होंदे ने। सो उहने कबीर जी नूं आदर सत्कार करके बिठा लिया, बचन बिलास आरंभ हो गया। सो पंडित जी ने आख्या तुसी पहला अपनी जात का निरूपण कर दिओ, पुष्करने हो गौंड हो के सारुस्तीए हो केड़ी जात है थोड़ी, फिर शास्त्र अर्थ आप नाल अंब तां बाच करांगे। कबीर जी ने सच आख दिता कि मेरी जात तां जुलाहा है। हुण जुलाहा शब्द सुनदिया ही पंडित जी नूं जाति अभिमान का सप डंग मार गया। मूँह मोड़ के कहण लग्या असीं तां नीच जाति वाले नाल चर्चा करनी पसंद ही नहीं करते क्योंकि जुलाहा जाति सब तो नीवी है। कबीर जी कहण लगे पंडित जी आप मूँह ना परे करो, हौसले नाल गलबात करो। तुसी आप जुलाहे हो, तुहाडा प्यो दादा पड़दादा सारा परिवार ही जुलाहां दा, तुसी जुलाहेपण तो किवें बच सकदे हो दसो मैनूं, कोई है तरीका? क्योंकि सारयां दी उत्पत्ति ब्रह्मा जी तो हुई, ब्रह्मा आप खुद जुलाहा है क्योंकि उहदा हर दम कम इहो ही है संसार दी ताणी नूं उणी जाणा। आदमी जिहो जिहा काम करदा है सोहा जिहा नाम पै जांदा, कर्म देवता नाम कहावै। जे गल ना होवे तां फिर ब्यास विशिष्ट पराशर आदिक ईखी ब्राह्मण नहीं सिद्ध होने चाहीदे, पर करने जरूरी पैंदे है क्योंकि उहनां नूं ब्राह्मण सिद्ध करन तों बिना सारे ग्रंथ निष्फल हो चले जांदे ने। जे उत्पत्ति वल ख्याल करिए तां ब्यास भगवान की उत्पत्ति मशोदरी दे पेटों होई है, वशिष्ठ की उत्पत्ति वेसवा तों होई है, पराशर की उत्पत्ति चंडालनी तो हुई है। फिर अखीर सारी गल का सिट्टा यही निकलिया कि कर्मा उत्ते मनुख की अल पै जाती। जे कपड़े धोवे तो धोबी, जे कपड़े सियाण का काम करे तो दर्जी पै जाता, कपड़े वेचण करके बजाज अते कपड़े रंगण करके ललारी पै जाता है, कपड़ा ही नाले है बंदा ही। कहते इस प्रकार संसार की उत्पत्ति करन करके ब्रह्मा की जिहड़ी है ना जुलाहे जाति दे नाम ते ब्रह्मा जी जुलाहे बन गए ते ब्रह्मा दे उत्पन्न कीते हुए सारे जीव भी जुलाहे ने। फिर पंडित जी आप भला जुलाहा जाति तो दूर किवें हट सकदे हो? सो हुण पहले अर्थ विच ब्रह्मा नूं जीव कोटि विच लिया के जुलाहा सिद्ध करदे ने क्योंकि प्रथम शरीरी ब्रह्मा हईए पहला वड्डा जीव जो है परमात्मा वल्लों बनाया गया तां ब्रह्मा है। सो नाले इस अर्थ विच त्वंग पद का शोधन भी चलना नाल नाल। सो सारा रहाओ की पंक्ति तो यह प्रारंभ होएगा, जिवें कहा ना गई बुनावन माहो,
ਆਤਮਾ ਨੂੰ ਜਾਣਨੇ ਵਾਲੀ ਮਾਹੋ ਸ਼ੁੱਧ ਬੁੱਧੀ ਜਿਹੜੀ ਆ ਨਾ, ਸੋ ਸ਼ੁੱਧ ਬੁੱਧੀ ਰੂਪੀ ਇਸਤਰੀ ਜੀਵ ਰੂਪ ਜਲਾਹੇ ਕੋਲੇ ਦੇਹ ਰੂਪੀ ਤਾਣੀ ਨੂੰ ਉਠਾਉਣ ਵਾਸਤੇ, ਸਫਲ ਕਰਾਉਣ ਵਾਸਤੇ ਗਈ। ਘਰ ਛੋੜਿਆ ਜਾਇਜ ਲਾਹੋ ਰਹਾਓ। ਸੋ ਅੱਗੋਂ ਜੀਵ ਰੂਪੀ ਜਲਾਹਾ ਲਾਭ ਵਾਲੀ ਸਰੂਪ ਰੂਪੀ ਘਰ ਦੀ ਜਗ੍ਹਾ ਨੂੰ ਛੱਡ ਕੇ ਬਾਹਰ ਮੁੱਖ ਹੋ ਰਿਹਾ, ਪਰ ਬੁੱਧੀ ਦੀ ਆਖਣ ਕਰਕੇ ਜੀਵ ਪੁੱਛਦਾ ਕਿ ਜਿਸ ਤਾਣੀ ਨੂੰ ਤੂੰ ਸਫਲ ਕਰਾਉਣਾ ਹੈ ਉਹ ਤਾਣੀ ਕਿਤਨੀ ਕੁ ਹੈ? ਤਾਂ ਸ਼ੁੱਧ ਬੁੱਧੀ ਕਹਿੰਦੀ ਹੈ, ਗਜ ਨਵ ਗਜ ਦਸ ਗਜ ਇੱਕੀਸ ਪੁਰੀਆ ਏਕ ਤਨਾਈ। ਤੋ ਇੱਥੇ ਗਜ ਨਹੀਂ ਕਹਿਣਾ, ਗਜ ਵੱਜ ਕੇ ਵਾਲਾ ਅੱਖਰ ਨਹੀਂ। ਗਜ ਹੁੰਦਾ ਜਿਵੇਂ ਮੀਟਰ ਹੁੰਦੇ ਅੱਜ ਕੱਲ੍ਹ, ਇੱਕ ਮੀਟਰ ਕੱਪੜਾ, ਦੋ ਮੀਟਰ ਆ, ਜਿਵੇਂ ਪੁਰਾਣੇ ਸਮੇਂ ਚ ਹੁੰਦਾ ਸੀ ਇੱਕ ਗਜ, ਦੋ ਗਜ, ਪੰਜ ਗਜ ਕੱਪੜਾ। ਇੱਥੇ ਕਹਿੰਦੇ ਗਜ ਨਵ, ਨੌ ਗਜ ਨੌ ਗੋਲਕਾਂ ਸਰੀਰ ਦੀਆਂ, ਇਹ ਦੱਸ ਚੁੱਕੇ ਪਿੱਛੇ, ਦੋ ਅੱਖਾਂ ਦੋ ਨੱਕ ਆਦਿਕ, ਗਜ ਦਸ ਇੰਦਰੀਏ ਜਿਹੜੇ ਨੇ ਉਹ ਦਸ, ਗਜ ਇੱਕੀਸ ਇੱਕੀ ਗਜ ਕੀ ਪੰਜ ਸੂਖਮ ਤੱਤ ਸ਼ਬਦ ਸਪਰਸ਼ ਰਸ ਰੂਪ ਗੰਧ, ਪੰਜ ਸੂਲ ਤੱਤ ਆਕਾਸ਼ ਪਾਣੀ ਆਦਿਕ, ਤੇ ਪੰਜ ਪ੍ਰਾਣ ਅਪਾਨ ਬਿਆਨ ਸਮਾਨ ਉਦਿਆਨ ਆਦਿਕ, ਤੇ ਪੰਜ ਅਪ੍ਰਾਣ ਅਤੇ ਇੱਕ ਮਨ। ਇਹ ਇੱਕੀ ਗਜ ਰਲ ਕੇ ਪੂਰੀ ਚਾਲੀਆਂ ਗਜਾਂ ਦੀ ਇੱਕ ਤਾਣੀ ਤਣੀ ਹੋਈ ਹੈ। ਇਹ ਪੂਰੀ ਚਾਲੀ ਗਜਾਂ ਦੀ ਤਾਣੀ ਇੱਕ ਪਰਮਾਤਮਾ ਨੇ ਬ੍ਰਹਮਾ ਕੋਲੋਂ ਬਣਵਾਈ ਹੈ। ਸਾਠ ਸੂਤ ਨਵ ਖੰਡ ਬਹੱਤਰ ਪਾਠ ਲੱਗੋ ਅਧਿਕਾਈ। ਸਾਰੀਆਂ ਸਰੀਰ ਜਿਹੜੀਆਂ, ਸਰੀਰ ਦੇ ਅੰਦਰ ਸੱਠ ਅਸਥੂਲ ਨਾੜੀਆਂ ਨੇ ਵੱਡੀਆਂ, ਇਹ ਸੂਤ ਬਣਿਆ ਹੋਇਆ। ਅਤੇ ਸਭ ਤੋਂ ਵੱਡੇ ਨਵ ਹੁੰਦਾ ਨੌ ਜੋੜ ਨੇ, ਚਾਰ ਲੱਤਾਂ ਦੇ, ਚਾਰ ਬਾਹਾਂ ਦੇ, ਇੱਕ ਗਰਦਨ ਦਾ, ਇਹ ਕਾਨੇ ਬਣਾਏ ਹੋਏ ਨੇ। ਸੋ ਚਾਲੀ ਸਿਰਾ, ਚਾਰ ਸਨਾਜੂ, ਤੋ ਚੌਵੀ ਧਮਣੀਆਂ, ਚਾਰ ਰੱਜੂ, ਇਹ ਬਹੱਤਰ ਜਿਹੜੀਆਂ ਮਨ ਦੀਆਂ ਕੋਠੀਆਂ ਨੇ। ਇਹ ਹੁੰਦਾ ਅਧਿਕਾਈ ਤੋਂ ਭਾਵ ਅਧਿਕਤਾ ਕਰਕੇ ਪਾਠ ਹੁੰਦਾ, ਪੇਟਾ ਲੱਗਿਆ ਹੈ। ਤਾਣਾ ਤੇ ਪੇਟਾ ਦੋ ਚੀਜ਼ਾਂ ਹੁੰਦੀਆਂ, ਇਹ ਖੱਡੀ ਵਾਲਿਆਂ ਨੂੰ ਪਤਾ। ਜੇ ਕਿਤੇ ਇਹਦੀ ਮਿਕਸਿੰਗ ਹੋਈ ਫਿਰ ਖੱਡੀ ਦਿਖਾਉਣ ਦਾ ਯਤਨ ਕਰਾਂਗੇ ਵਿੱਚ। ਗਈ ਬੁਨਾਵਨ ਮਾਹੋ ਘਰ ਛੋੜਿਆ ਜਾਏ ਜੁਲਾਹੋ ਰਹਾਓ। ਸੋ ਇਸ ਪ੍ਰਕਾਰ ਪਹਿਲਾਂ ਵਿਚਾਰ ਆਪਾਂ ਕਰ ਚੁੱਕੇ ਹਾਂ ਕਿ ਜੀਵ ਨੇ ਆਖਿਆ ਤਾਣੀ ਗਜਾਂ ਕਰਕੇ ਨਹੀਂ ਮਿਣੀ ਹੋਈ ਹੋਵੇਗੀ ਅਤੇ ਤੋਲ ਕਰਕੇ ਨਹੀਂ ਤੁਲੀ ਹੋਈ ਹੋਵੇਗੀ। ਤਾਂ ਸ਼ੁੱਧ ਬੁੱਧੀ ਨੇ ਵਚਨ ਕੀਤਾ, ਗਜੀ ਨਾ ਮਿਨੀਐ ਤੋਲ ਨਾ ਤੁਲੀਐ ਪਾਚਨ ਸੇਰ ਅਢਾਈ, ਅਢਾਈ ਜਾਂ ਅਢਾਈ ਕਹਿ ਦਿੰਦੇ ਨੇ। ਸੋ ਗਜਾਂ ਕਰਕੇ ਨਹੀਂ ਮਿਣੀ ਹੋਈ, ਗਜਾਂ ਕਰਕੇ ਨਹੀਂ ਮਿਣੀ ਕਹਿੰਦੇ, ਨਹੀਂ ਇਹ ਕੁਐਸਚਨ ਮਾਰਕ ਲੱਗ ਜਾਂਦਾ ਇੱਥੇ ਆ ਕੇ। ਗਜਾਂ ਕਰਕੇ ਨਹੀਂ ਮਿਣੀ ਕਹਿੰਦੇ ਭਾਵ ਮਿਣੀ ਹੋਈ ਹੈ, ਤੋਲ ਕਰਕੇ ਨਹੀਂ ਤੁਲੀ ਹੋਈ ਇਹ ਵੀ ਕੁਐਸਚਨ ਹੈ, ਕਹਿੰਦੇ ਭਾਵ ਤੁਲੀ ਹੋਈ ਹੈ। ਗਜਾਂ ਕਰਕੇ ਚਾਲੀ ਗਜ ਹੈ ਅਤੇ ਤੋਲ ਕਰਕੇ ਸਾਢੇ ਤਿੰਨ ਮਣ ਦੀ ਹੈ, ਸਾਢੇ ਤ੍ਰੈ ਮਣ ਦੇਹੁਰੀ ਚੱਲੈ ਪਾਣੀ ਅੰਨ। 1383 ਅੰਗ ਤੇ ਮਹਾਰਾਜ ਨੇ ਪੰਕਤੀ ਉਚਾਰਨ ਕੀਤੀ। ਕਹਿਣ ਤੋਂ ਭਾਵ ਕਿ ਗਜਾਂ ਕਰਕੇ ਮਿਣੀ ਹੋਈ ਹੈ, ਆਪੋ ਆਪਣੇ ਸਾਢੇ ਤਿੰਨ ਹੱਥ ਹਰੇਕ ਦੀ ਦੇਹੀ ਹੁੰਦੀ ਹੈ ਅਤੇ ਤੋਲ ਕਰਕੇ ਤੁਲੀ ਹੋਈ ਹੈ। ਅਸੱਤ ਜੜ ਦੁੱਖ ਰੂਪ ਹੈ ਇਹ। ਇਹ ਗਿਆਨੀਆਂ ਨੂੰ ਪਤਾ ਕਿ ਸੱਤ ਚੇਤਨ ਆਨੰਦ ਦੇ ਉਲਟ ਜਿਹੜੀ ਚੀਜ਼ ਆਉਂਦੀ, ਸੱਤ ਤੋਂ ਅਸੱਤ, ਚੇਤਨ ਤੋਂ ਜੜ। ਸੋ ਇਸੇ ਪ੍ਰਕਾਰ ਸੱਤ ਚੇਤਨ ਆਨੰਦ, ਆਨੰਦ ਦੇ ਉਲਟ ਹੁੰਦਾ ਦੁੱਖ। ਸੱਤ ਚੇਤਨ ਆਨੰਦ ਪਰਮਾਤਮਾ ਚ ਹੈ ਤੇ ਮਾਇਆ ਦੇ ਅੰਦਰ ਹੈ, ਅਸੱਤ ਜੜ ਦੁੱਖ ਰੂਪ। ਸੋ ਇਤਨੀ ਲੰਮੀ ਤਾਣੀ ਦੀ ਪੈਦਾਇਸ਼ ਸੁਣ ਕੇ ਜੀਵ ਸਫਲ ਕਰਨ ਵੱਲੋਂ ਡਰ ਗਿਆ ਤਾਂ ਬੁੱਧੀ ਨੇ ਆਖਿਆ, ਇਹ ਜੀਵ ਤੈਨੂੰ ਰੋਜ਼ ਦੀ ਢਾਈ ਸੇਰ ਕੱਚੀ ਪਾਚਨ ਤੋਂ ਭਾਵ ਜਿਹੜੀ ਹੈ ਨਾ, ਪਾਚਨ ਦੀ ਪਾਣ ਜਿਹੜੀ ਹੈ ਭਾਵ ਖੁਰਾਕ ਮਿਲ ਰਹੀ, ਕਿਧਰੇ ਤਿੰਨ ਸੇਰ ਵੀ ਕਹੀ ਹੈ ਬੰਦੇ ਨੂੰ, ਕਿਉਂਕਿ ਪੁਰਾਣੇ ਲੋਕ ਖੁਰਾਕ ਬਹੁਤ ਖਾਂਦੇ ਸੀ, ਇਸ ਕਰਕੇ ਉਦੋਂ ਦੀ ਇਹੀ ਖੁਰਾਕ ਸੀ। ਤੀਨ ਸੇਰ ਕਾ ਦਿਹਾੜੀ ਮਹਿਮਾਨ ਅਵਰ ਵਸਤ ਤੁਜ ਪਾਹੇ ਅਮਾਨ। ਵੈਸੇ ਤਿੰਨ ਕਿਲੋ ਹੁਣ ਵੀ, ਤਿੰਨ ਸੇਰ ਥੋੜ੍ਹਾ ਘੱਟ ਹੁੰਦਾ ਕਿਲੋ ਤੋਂ, ਜੇ ਆਪਾਂ ਦੇਖੀਏ ਵਿਚਾਰ ਕੇ, ਸਵੇਰ ਤੋਂ ਲੈ ਕੇ ਇੱਕ ਬਰਤਨ ਰੱਖ ਲਓ, ਜੋ ਕੁਝ ਖਾਣਾ ਸਵੇਰੇ ਉਹਦੇ ਬਰਾਬਰ ਦਾ ਹਿੱਸਾ ਉਸ ਬਰਤਨ ਵਿੱਚ ਪਾ ਕੇ ਫਿਰ ਧੋ ਲਓ। ਦਿਹਾੜੀ ਦਾ ਪਾਣੀ, ਸਬਜ਼ੀ, ਰੋਟੀ, ਬ੍ਰੈਡ, ਹੋਰ ਚੀਜ਼ਾਂ ਖਾ ਖਾ ਕੇ ਸ਼ਾਮ ਤੱਕ 3 ਕਿਲੋ ਤਾਂ ਆਪਾਂ ਖਾ ਹੀ ਜਾਂਦੇ ਹਾਂ। ਤੀਨ ਸੇਰ ਕਾ ਦਿਹਾੜੀ ਮਹਿਮਾਨ ਅਵਰ ਵਸਤ ਤੁਝ ਪਾਹੇ ਅਮਾਨ। ਜਾਓ ਕਰ ਪਾਚਨ ਬੇਗ ਨਾ ਪਾਵੈ
ਝਗੜ ਕਰੈ ਕਰ ਹਾਈ। ਜੇਕਰ ਤੂੰ ਆਪਣੀ ਪਾਚਨ ਹੁੰਦਾ ਖੁਰਾਕ, ਵੇਗ ਹੁੰਦਾ ਜਲਦੀ, ਖੁਰਾਕ ਜਲਦੀ ਨਾ ਪਾਵੇਂ ਤਾਂ ਇਹ ਸਰੂਪ ਰੂਪੀ ਘਰ ਨੂੰ ਹਾਈ ਹੁੰਦਾ ਹੱਥ, ਹੱਥ ਹੁੰਦਾ ਨਾਸ, ਨਾਸ ਕਰਨ ਵਾਲੇ ਪਤੀ ਤੂੰ ਝਗੜਾ ਕਰੇ ਕਿ ਮੈਂ ਸਫਲ ਨਹੀਂ ਕਰਦਾ। ਸੋ ਜੀਵ ਨੇ ਆਖਿਆ ਚੰਗਾ ਠਹਿਰ ਕੇ ਸਫਲੀ ਕਰ ਦਿਆਂਗਾ, ਤਾਂ ਫਿਰ ਬੁੱਧੀ ਨੇ ਆਖਿਆ ਦਿਨ ਕੀ ਬੈਠ ਖਸਮ ਕੀ ਬਰਕਸ ਇਹ ਬੇਲਾ ਕਤ ਆਈ। ਕਹਿੰਦੇ ਪਤੀ ਜਦ ਤੇਰੀ ਆਯੂ ਰੂਪ ਦਿਨਾਂ ਦੀ ਬੈਠ ਤੋਂ ਭਾਵ ਸਮਾਪਤੀ ਹੋ ਗਈ, ਬੈਠ ਹੀ ਗਈ ਉਮਰ, ਤੇ ਖਸਮ ਜਿਹੜਾ ਹੈ ਪਰਮਾਤਮਾ ਨੇ ਤੇਰੇ ਉੱਪਰ ਕਸ ਚਾੜਿਆ ਜਦ ਤਾੜਨਾ ਕੀਤੀ, ਤਾਂ ਫਿਰ ਇਹ ਮਨੁੱਖਾ ਦੇਹ ਦੀ ਪ੍ਰਾਪਤੀ ਦਾ ਵੇਲਾ ਕਦੋਂ ਆਵੇਗਾ? ਫੇਰ ਨਹੀਂ ਆਵੇਗਾ। ਇਸ ਵਾਸਤੇ ਕਹਿੰਦੇ ਹੁਣ ਜੋ ਕਰਨਾ ਹੁਣੇ ਹੀ ਕਰ ਲੈ, ਜਲਦੀ ਕਰ ਲੈ। ਕਬੀਰ ਕਾਲ ਕਰੰਤਾ ਅਭੈ ਕਰ ਅਭ ਕਰਤਾ ਸੋਇ ਤਾਲ, ਪਾਛੈ ਕਛੂ ਨਾ ਹੋਏਗਾ ਜੋ ਸਿਰ ਪਰ ਆਵੈ ਕਾਲ। 138ਵਾਂ ਸਲੋਕ ਹੈ ਇਹ, 1371 ਅੰਗ ਤੇ ਕਬੀਰ ਫਰੀਦ ਜੀ ਦੇ ਸਲੋਕ। ਛੂਟੇ ਕੁੰਡੇ ਭੀਗੈ ਪੁਰੀਆਂ ਚਲਿਓ ਜੁਲਾ ਜੁਲਾਹੋ ਰੀਸਾਈ। ਜਿਨ੍ਹਾਂ ਪਦਾਰਥਾਂ ਦੀ ਮਸਤੀ ਕਰਕੇ ਤੂੰ ਹੰਕਾਰ ਕਰਦਾ ਨਾ, ਉਹ ਕੁੰਡੇ ਜਿਹੜੇ ਪਦਾਰਥ ਨੇ ਅੰਤ ਸਮੇਂ ਤੇਰੇ ਕੋਲੋਂ ਛੁੱਟ ਜਾਣਗੇ ਤੇ ਪੁਰੀਆਂ ਹੁੰਦੀ ਵਾਸ਼ਨਾ ਭਿੱਜੀਆਂ ਰਹਿਣਗੀਆਂ। ਕਹਿੰਦੇ ਹੇ ਜੁਲਾਹੋ ਤੋਂ ਭਾਵ ਜੀਵ, ਉਸ ਵੇਲੇ ਤੂੰ ਰੀਸਾਈ ਹੁੰਦਾ, ਸ਼ੋਕ ਦੇ ਸਹਿਤ ਹੋਇਆ ਹੋਇਆ ਦੁਨੀਆਂ ਚ ਚਲਿਆ ਜਾਏਗਾ, ਹੱਥ ਪੱਲੇ ਕੁਛ ਨਹੀਂ ਪੈਣਾ। ਐਵੇਂ ਗੱਲਾਂ ਹੀ ਨੇ। ਜਦੋਂ ਬੰਦਾ ਇਹ ਅਕਲ ਜੀ ਤਾਂ ਆਉਂਦੀ, ਬੰਦਾ 40-50 ਸਾਲ ਦਾ ਹੋ ਕੇ ਦੇਖਦਾ, ਕੀਤਾ ਤਾਂ ਕੁਛ ਵੀ ਨਹੀਂ। ਬੜੇ ਜ਼ੋਰ ਸ਼ੋਰ ਨਾਲ ਭੱਜ ਦੌੜ ਕੀਤੀ, ਜਿਉਂ ਬਚਪਨ ਤੋਂ ਬਸਤਾ ਸਕੂਲ ਦਾ, ਚੱਕਿਆ ਬੈਗ, ਪੜ੍ਹਾਈਆਂ ਕਰ, ਉਹ ਬਣ ਆਹ ਬਣ ਕਰ ਕਰਾ ਕੇ ਘਰ ਜਿਹਾ ਬਣਾ ਕੇ ਇੱਕ ਗੱਡੀ ਜੀ ਲੈ ਕੇ, ਵਿਆਹ ਸ਼ਾਦੀ ਬਾਲ ਬੱਚਾ, ਫੇਰ ਕੀ ਸੋਚਦਾ ਵੀ ਕੀ ਕੀਤਾ, ਇਹ ਤਾਂ ਸਾਰੇ ਕਰਦੇ ਆ। ਇਸ ਕਰਕੇ ਕੋਈ ਸੁੱਖ ਸ਼ਾਂਤੀ ਵਾਲੀ ਗੱਲ ਨਹੀਂ ਹੋਈ, ਉਹ ਗੱਲ ਸੀ ਅਸਲ ਵਿੱਚ ਬੰਦਗੀ ਨੇ ਕਰਨੀ, ਸਿਮਰਨ ਨੇ, ਬਾਣੀ ਨੇ, ਸੇਵਾ ਨਾਲ, ਕਿਉਂਕਿ ਦੂਜੇ ਦੀ ਸੇਵਾ ਕਰਕੇ ਮਨ ਖੁਸ਼ ਹੁੰਦਾ, ਸੰਗਤ ਦੀ ਸੇਵਾ ਨਾਲ ਮਨ ਨੂੰ ਖੁਸ਼ੀ ਮਿਲਦੀ ਹੈ। ਕੋਈ ਕਿਸੇ ਦੀ ਦਸਵੰਧ ਕੱਢ ਕੇ ਮਦਦ ਕਰੀਏ ਗਰੀਬ ਦੀ, ਤਾਂ ਉਹਦੀਆਂ ਅਸੀਸਾਂ ਮਿਲਦੀਆਂ। ਫਿਰ ਹੁਣ ਇਹਨੂੰ ਸਮਝ ਨਹੀਂ ਸੀ ਇਸ ਗੱਲ ਦੀ, ਤਾਂ ਸੁਕਾਤਰ ਹੋ ਕੇ ਦੁਨੀਆਂ ਚੋਂ ਦੁਖੀ ਹੋ ਕੇ ਸ਼ੋਕ ਦੇ ਸਹਿਜ ਚਲਿਆ ਗਿਆ। ਸੋਛੀ ਨਲੀ ਤੰਤ ਨਹੀਂ ਨਿਕਸੈ ਨਤਰ ਰਹੀ ਉਰਝਾਈ। ਜਦੋਂ ਜੇਵਾ ਰੂਪੀ ਨਲੀ ਜਿਹੜੀ ਸੋਛੀ ਤੋਂ ਭਾਵ ਖਾਲੀ ਹੋ ਗਈ, ਬੋਲਣ ਦੀ ਤਾਕਤ ਨਾ ਰਹੀ, ਤਾਂ ਬਚਨਾ ਰੂਪੀ ਤੰਦ ਨਹੀਂ ਨਿਕਲੇਗੀ। ਫਿਰ ਜਦੋਂ ਸ਼ਾਹ ਰਗ ਰੂਪੀ ਨਲੀ ਖਾਲੀ ਹੋ ਗਈ, ਜਿੱਥੋਂ ਮੇਨ ਸਾਹ ਆਉਂਦਾ, ਤਾਂ ਸਵਾਸਾਂ ਰੂਪੀ ਤੰਦ ਨਹੀਂ ਨਿਕਲੇਗੀ ਬਾਹਰ। ਤੰਦ ਧਾਗੇ ਨੂੰ ਕਹਿੰਦੇ ਨੇ, ਖੱਡੀ ਦਾ ਅਲੰਕਾਰ ਹੈ। ਅਤੇ ਫਿਰ ਕਹਿੰਦੇ ਪਾਨ ਅਤੇ ਅਪਾਨ ਦੀ ਤੁਰ ਵੀ ਨਹੀਂ ਉਲਝੇਗੀ, ਭਾਵ ਦੋਹਾਂ ਹਵਾਵਾਂ ਦੀ ਗੰਢ ਖੁੱਲ ਜਾਵੇਗੀ। ਫਿਰ ਉਦੋਂ ਜੀਵ ਨੇ ਆਖਿਆ, ਹੇ ਬੁੱਧੀ, ਇਹ ਸਾਰਾ ਪੁਆੜਾ ਤੇਰਾ ਆਪਣਾ ਹੀ ਹੈ, ਕਿਉਂਕਿ ਮਹਾਰਾਜ ਨੇ ਬਾਣੀ ਚ ਲਿਖਿਆ 152 ਅੰਕ ਤੇ ਆਪਾਂ ਇਹ ਪੜ ਆਏ ਹਾਂ। ਚੰਚਲ ਚਪਲ ਬੁੱਧ ਕਾ ਖੇਲ, ਇਹ ਸਾਰਾ ਬੁੱਧੀ ਦੇ ਖੇਲ, ਐਵੇਂ ਚੰਚਲਤਾਈ ਹੋ ਜਿਹੜੀ, ਇਹ ਸਾਰਾ ਪੁਆੜਾ ਬੁੱਧੀ ਦਾ, ਕਿਉਂਕਿ ਬੁੱਧੀ ਸੰਸਾਰ ਨੂੰ ਸੱਚਾ ਨਿਸ਼ਚੇ ਕਰਨ ਦਾ ਔਗਣ ਕਰ ਰਹੀ ਹੈ। ਮੰਦ ਬੁੱਧੀ, ਵਿਵੇਕ ਬੁੱਧੀ ਸੱਤ ਦਾ ਤੇ ਅਸੱਤ ਦਾ ਨਿਰਣਾ ਕਰਨ ਵਾਲੀ ਹੁੰਦੀ ਹੈ। ਛੋੜ ਪਸਾਰ ਈਹਾ ਰਹ ਬਪਰੀ, ਕਹੋ ਕਬੀਰ ਸਮਝਾਈ। ਇਸ ਲਈ ਵਿਚਾਰ ਵਾਲੀ ਬੁੱਧੀ ਤੂੰ ਸਾਰੇ ਪਸਾਰੇ ਛੱਡ ਦੇ, ਇੱਥੇ ਮੇਰੇ ਵਿੱਚ ਟਿਕ ਰਹੋ। ਬੁੱਧੀ ਨੇ ਆਖਿਆ, ਸਵਾਮੀ ਜੀ, ਮੈਂ ਤਾਂ ਪਹਿਲਾਂ ਹੀ ਸ਼ੁੱਧ ਹਾਂ, ਤੁਸੀਂ ਸਰੀਰ ਜਿਹੜਾ ਹੈ ਬਪਰੀ, ਬਪ ਤੋਂ ਭਾਵ ਸਰੀਰ, ਰੀ ਤੋਂ ਭਾਵ ਇੰਦਰੀਆਂ ਦੀ ਇੱਛਾ ਨੂੰ ਦੂਰ ਕਰਕੇ ਮੇਰੇ ਵਿੱਚ ਹੀ ਰਹਿਣਾ ਕਰੋ, ਅੰਤਰਮੁਖ ਬਿਰਤੀ ਕਰ ਲਓ। ਜਦੋਂ ਇਸ ਪ੍ਰਕਾਰ ਬੁੱਧੀ ਨੇ ਸਮਝਾਇਆ ਤਾਂ ਜੀਵ ਨੂੰ ਸਮਝ ਆਈ, ਤਾਂ ਫਿਰ ਦੇਹ ਰੂਪੀ ਤਾਣੀ ਨੂੰ ਸਫਲ ਕਰਨ ਵਾਸਤੇ ਤਿਆਰ ਹੋ ਗਿਆ। ਸੋ ਇਸ ਰੀਤੀ ਕਰਕੇ ਵੱਡਾ ਜੀਵ ਹੋਣ ਦੇ ਸਬੱਬ ਕਰਕੇ ਬ੍ਰਹਮਾ ਨੂੰ ਜੁਲਾਹਾ ਸਿੱਧ ਕੀਤਾ ਹੈ। ਨਾਲੇ ਇਸ ਸ਼ਬਦ ਨਾਲੇ ਗੱਲ ਪ੍ਰਗਟ ਕੀਤੀ ਗਈ ਹੈ ਕਿ ਭਲੀ ਇਸਤਰੀ ਆਪਣੇ ਸਾਰੇ ਪਰਿਵਾਰ ਨੂੰ ਸਵਾਰ ਸਕਦੀ ਹੈ, ਜਿਵੇਂ ਮੰਦਾਲਸਾ ਨੇ ਆਪਣੇ ਪੁੱਤਰਾਂ ਨੂੰ ਗਿਆਨ ਦੇ ਕੇ ਸਵਾਰਿਆ ਸੀ। ਆਪਣੇ ਪੁੱਤਰਾਂ ਨੂੰ ਬਚਪਨ ਤੋਂ ਇਹੀਆਂ ਜਿਹੀਆਂ ਲੋਰੀਆਂ ਦਿੱਤੀਆਂ ਜਿਹੋ ਜਿਹੀਆਂ ਨਾ ਕਿਸੇ ਹੋਰ ਨੇ ਦਿੱਤੀਆਂ ਤੇ ਨਾ ਦੇਣੀਆਂ। ਸੋ ਇਹ ਜਿਵੇਂ ਬਚਨ ਆਇਆ, ਸੁੱਧੋ ਸੀ ਬੁੱਧੋ ਸੀ ਨਿਰੰਜਨੋ ਸੀ ਸੰਸਾਰ ਮਾਇਆ ਪਰਿਵਰਜਤੋ ਸੀ। ਸੰਸਾਰ ਸੁਪਨ ਤਜੈ ਮੋਹ ਨਿੰਦਰਾ ਮੰਦਾਲਸਾ ਵਾਕਿਅੰ ਉਵਾਚ ਪੁੱਤਰੰ। ਫਿਰ ਚੁੜਾਲਾ ਨੇ ਆਪਣੀਆਂ ਉੱਤਮ ਸਿੱਖਿਆਵਾਂ ਨਾਲ ਆਪਣੇ ਪਤੀ
ਸਿਖਰ ਧੋਈ ਨੂੰ ਗਿਆਨ ਦਾ ਉਪਦੇਸ਼ ਦਿੱਤਾ ਸੀ। ਸੋ ਦੂਜੇ ਅਰਥ ਵਿੱਚ ਈਸ਼ਵਰ ਨੂੰ ਜੁਲਾਹਾ ਸਿੱਧ ਕਰਦੇ ਹੋਏ ਤਤ ਪਦ ਦਾ ਵਿਚਾਰ ਕਰਦੇ ਹੋਏ ਰਹਾਉ ਦੀ ਪੰਕਤੀ ਤੋਂ ਹੀ ਫੇਰ ਚੱਕਣਾ ਗਈ ਬੁਨਾਵਨ ਮਾਹ। ਮਾਹ ਇੱਥੇ ਅਰਥ ਲੈਣਾ ਮਾਇਆ ਦਾ। ਮਾਇਆ ਪਰਮੇਸ਼ਰ ਪਾਸ ਸ੍ਰਿਸ਼ਟੀ ਰੂਪ ਤਾਣੀ ਦੇ ਬਣਾਉਣ ਵਾਸਤੇ ਗਈ ਗਈ ਬੁਨਾਵਨ ਮਾਹ। ਮਾਇਆ ਦਾ ਜਾਣਾ ਇਹੋ ਹੈ ਜਿਹੜਾ ਪਰਮੇਸ਼ਰ ਅੰਦਰ ਫੁਰਨਾ ਕਰ ਦੇਣਾ ਕਿ ਸੰਸਾਰ ਰਚਨਾ ਕੀਤੀ ਜਾਵੇ। ਘਰ ਛੋੜਿਆ ਜਾਏ ਜੁਲਾਹੋ ਰਹਾਓ। ਹੁਣ ਉਸ ਵੇਲੇ ਨਿਰੰਕਾਰ ਨੇ ਅਕਰੇ ਅਤੇ ਨਿਰਵਿਕਾਰ ਰੂਪੀ ਲਾਭਦਾਇਕ ਘਰ ਦੀ ਥਾਂ ਛੱਡ ਦਿੱਤੀ, ਪਰ ਜੀਵ ਨਾਲੋਂ ਫਿਰ ਵੀ ਬ੍ਰਹਮ ਸ੍ਰੇਸ਼ਟ ਹੈ, ਕਿਉਂਕਿ ਵਿਕਾਰੀ ਹੋਣ ਕਰਕੇ ਜੀਵ ਵਿੱਚ ਤਾਂ ਵਿਖੇਪ ਤੇ ਅਵਰਨੇ ਦੋਵੇਂ ਸ਼ਕਤੀਆਂ ਆ ਜਾਂਦੀਆਂ ਨੇ, ਪਰ ਬ੍ਰਹਮ ਵਿੱਚ ਇੱਕ ਵਿਖੇਪ ਸ਼ਕਤੀ ਹੁੰਦੀ ਹੈ, ਉਹ ਵੀ ਕਲਪਤ ਮਾਤਰ ਹੁੰਦੀ ਹੈ। ਉਸ ਵੇਲੇ ਨਿਰੰਕਾਰ ਨੇ ਕਿਹਾ ਇਹ ਸ੍ਰਿਸ਼ਟੀ ਰੂਪੀ ਤਾਣੀ ਕਿਤਨੀ ਕਹਿ, ਤਾਂ ਮਾਇਆ ਨੇ ਆਖਿਆ ਗਾਜ ਨਵ ਗਾਜ ਦਸ ਗਾਜ ਇੱਕੀਸ ਪੁਰੀਆ ਏਕ ਤਨਾਈ। ਇਹ 21 ਤੇ ਵਿਸ਼ਰਾਮ ਹੈ। ਗਜ ਨਵ ਹੁੰਦਾ ਨੌ ਗਜ, ਕਿਹੜੇ ਕਿਹੜੇ? ਇੱਕ ਪੁਰਖ, ਦੂਜੀ ਪ੍ਰਕਿਰਤੀ, ਤੀਜਾ ਮਹਿ ਤੱਤ, ਚੌਥਾ ਤ੍ਰਿਧਾ ਹੰਕਾਰ ਤੇ ਸ਼ਬਦ ਸਪਰਸ਼ ਰੂਪ ਰਸ ਗੰਧ ਰੂਪ ਪੰਜ ਤਨ ਮਾਤਰਾ ਨੇ। ਇਹ ਕੁੱਲ ਜਿਹੜੀ ਗਿਣਤੀ ਹੈ ਇਹਨਾਂ 'ਚ ਨੌ ਕੀਤੀ ਹੈ। ਇਹ ਹੁਣ ਸਾਰੀ ਚੀਜ਼ ਆਉਣੀ ਆਪਣੇ ਵਿਦਾਂਤ, ਪੁਰਖ ਪ੍ਰਕਿਰਤੀ ਮਹਿ ਤੱਤ ਤ੍ਰਿਧਾ ਹੰਕਾਰ, ਇਹ ਆਉਣੀ ਆਪਣੀ ਆਤਮਿਕ ਗਿਆਨ ਕਥਾ 'ਚ, ਉੱਥੇ ਨੂੰ ਚੰਗੀ ਤਰ੍ਹਾਂ ਖੋਲ੍ਹ ਕੇ ਦੱਸਿਆ ਹੋਇਆ। ਕਹਿਣ ਤੋਂ ਭਾਵ ਹੈ ਪੁਰਖ ਤੇ ਪ੍ਰਕਿਰਤੀ ਦਾ ਆਪਸ ਵਿੱਚ ਸੰਵਾਦ ਹੈ, ਇਸ ਕਰਕੇ ਦੋਵੇਂ ਨਹੀਂ ਗਿਣਨੇ। ਇਹਦੇ ਵਿੱਚ ਇੱਕ ਮਹਿ ਤੱਤ ਤ੍ਰਿਧਾ ਹੰਕਾਰ ਵਿੱਚੋਂ ਤਿੰਨ ਲੈਣੇ ਨੇ ਤੇ ਪੰਜ ਤਨ ਮਾਤਰਾ। ਸੋ ਪੰਜ ਜਿਹੜੇ ਉਹ ਤਨ ਮਾਤਰਾ ਵਿੱਚੋਂ ਪੰਜ ਲੈ ਲੈਣੇ, ਇਹ ਸਾਰੇ ਨੌ ਗਜ ਗਿਣ ਲੈਣੇ ਆ। ਦਸ ਗਜ ਦਸੋ ਦਿਸ਼ਾ ਤੇ 21 ਗਜ ਕਿਹੜੇ ਕਿਹੜੇ ਲੈਣੇ ਆ? ਸੱਤ ਆਕਾਸ਼, ਸੱਤ ਪਤਾਲ ਤੇ ਸੱਤ ਦੀਪ ਜਾਂ ਸੱਤ ਸਮੁੰਦਰ। ਇਹ ਪੂਰੀ 40 ਗਜ ਦੀ ਤਾਣੀ ਆਪ ਅੱਗੇ ਵੀ ਤਣਦੇ ਆਏ ਹੋ, ਤੇ ਹੁਣ ਤੁਸੀਂ ਤਣਨ ਵਿੱਚ ਦੇਰ ਕਿਉਂ ਲਾਈ? 60 ਸੂਤ ਨਵ ਖੰਡ 72 ਪਾਠ ਲੱਗੋ ਅਧਿਕਾਈ। ਜਿਹੜੀ 60 ਸੰਮਤੀ ਹੈ ਜਿਸ ਵਿੱਚ 20 ਵਰੇ ਬ੍ਰਹਮਾ, 20 ਵਰੇ ਵਿਸ਼ਨੂੰ ਤੇ 20 ਵਰੇ ਸ਼ਿਵਜੀ ਰਾਜ ਕਰਦਾ, ਜਿਸ ਬੀਸੀ ਵਿੱਚ ਬਹੁਤੇ ਜੀਵ ਉਤਪੰਨ ਹੋਣ ਉਹ ਬ੍ਰਹਮਾ ਦੀ ਬੀਸੀ ਹੈ, ਜਿਸ ਬੀਸੀ ਵਿੱਚ ਅਨਾਜ ਬਹੁਤਾ ਹੋਵੇ ਉਹਨੂੰ ਵਿਸ਼ਨੂੰ ਦੀ ਬੀਸੀ ਕਹਿੰਦੇ ਨੇ। ਸੋ ਜਿਸ ਬੀਸੀ ਵਿੱਚ ਬਹੁਤੇ ਜੀਵ ਮਰਨ ਉਹ ਸ਼ਿਵਾਂ ਦੀ ਬੀਸੀ ਹੁੰਦੀ ਹੈ। ਇਹ ਸੰਸਾਰਕ ਤਾਣੀ ਨੂੰ ਸੂਤਰ ਲੱਗਾ ਹੋਇਆ। ਭਾਰਤ ਖੰਡ, ਇਲਾਬ੍ਰਤ ਆਦਿਕ ਜੋ ਨੌ ਖੰਡ ਨੇ, ਕਾਨੇ ਹਨ ਮਨੋਂ ਬਣਾਏ। ਕਾਨੇ ਹੁੰਦੇ ਨੇ ਖੱਡੀ 'ਚ, ਉਹ ਜਾ ਕੇ ਉੱਥੇ ਪਤਾ ਲੱਗੂ ਦੇਖ ਕੇ ਸਾਰਾ ਕੁਛ। 72 ਯੁੱਗ ਚੌਂਕੜੀ ਜੋ ਇੱਕ ਇੰਦਰ ਰਾਜ ਕਰਦਾ ਹੈ, ਇਹ ਅਧਿਕਤਾ ਕਰਕੇ ਪੇਟਾ ਲੱਗਾ ਹੋਇਆ ਰਹਾਉ। ਗਜੀ ਨਾ ਮਿਨੀਐ ਤੋਲ ਨਾ ਤੁਲੀਐ, ਗਜਾਂ ਕਰਕੇ ਨਹੀਂ ਮਿਣੀ ਹੋਈ। ਕਹਿਣ ਤੋਂ ਭਾਵ ਕਿ 40 ਗਜ ਮਿਣੀ ਹੋਈ ਹੈ, ਤੋਲ ਕਰਕੇ ਨਹੀਂ ਤੁਲੀ ਹੋਈ। ਕਹਿਣ ਤੋਂ ਭਾਵ ਕਿ ਤੁਲੀ ਹੋਈ ਹੈ, ਨਾਮ ਰੂਪ ਆਤਮਕ ਹੈ, ਗਜਾਂ ਕਰਕੇ ਮਿਣੀ ਹੋਈ ਹੈ। ਕਿੰਨੀ ਹੈ? 49 ਕਰੋੜ ਯੋਜਨ ਪ੍ਰਿਥਵੀ ਹੈ, 50 ਕਰੋੜ ਯੋਜਨ ਪ੍ਰਿਥਵੀ ਹੈ ਅਤੇ ਤੋਲ ਕਰਕੇ ਤੁਲੀ ਹੋਈ ਹੈ, ਭਾਵ ਸ਼ੇਸ਼ ਨਾਗ ਨੇ ਚੁੱਕੀ ਹੋਈ ਹੈ। ਪਾਚਨ ਸੇਰ ਅਢਾਈ, ਅਢਾਈ ਮਾਤਰਾ ਜੋ ਓਂਕਾਰ ਮੰਤਰ ਹੈ ਵੇਦ ਦਾ, ਸੇਰ ਕਹੀਏ ਸ਼੍ਰੋਮਣੀ ਉਸਦਾ ਜੋ ਲਕਸ਼ ਭਾਗ ਹੈ। ਸੋ ਉਸਦੀ ਜੋ ਸੱਤਾ ਸਫੁਰਤੀ ਹੈ, ਇਹ ਆਪ ਨੂੰ ਪਾਚਨ ਹੁੰਦੀ, ਪਾਣ ਮਿਲ ਰਹੀ। ਪਾਣ ਉਹਨਾਂ ਨੂੰ ਪਤਾ ਜਿਹੜੇ ਪਾਣ ਦਿੰਦੇ ਨੇ ਉਹਨੂੰ ਧਾਗੇ ਨੂੰ, ਸੋ ਉਹ ਵੀ ਦਿਖਾਇਆ ਜਾ ਸਕਦਾ। ਪਾਣ ਕਿਵੇਂ ਵੱਡਾ ਸਾਰਾ ਬੁਰਸ਼ ਜਿਹਾ ਹੁੰਦਾ, ਧਾਗੇ ਕਾਫੀ ਸਾਰੇ ਹੁੰਦੇ ਨੇ ਉਹਦੇ ਉੱਤੇ, ਫਿਰ ਉਹ ਮੈਦੇ ਨੂੰ ਬਣਾ ਕੇ ਉਹਦੀ ਪਾਣ ਜੀ ਉਹ ਸਾਰੇ ਬੁਰਸ਼ ਦੇ ਨਾਲ ਸਾਰਿਆਂ ਧਾਗਿਆਂ ਨੂੰ ਦਿੰਦੇ ਨੇ। ਕਹਿੰਦੇ ਭਾਵ ਉਹਦੀ ਸੱਤਾ ਸਫੁਰਤੀ ਕਰਕੇ ਆਪ ਦਾ ਹੋਣਾ ਦੁਨੀਆਂ 'ਚ ਪ੍ਰਸਿੱਧ ਹੋ ਰਿਹਾ, ਉਸ ਤੋਂ ਬਿਨਾਂ ਤਾਂ ਆਪ ਦਾ ਸਰੂਪ ਸਿੱਧ ਹੋ ਹੀ ਨਹੀਂ ਸਕਦਾ। ਜਾਉ ਕਰ ਪਾਚਨ ਬੇਗ ਨਾ ਪਾਵੈ, ਚਗਰ ਕਰੈ ਕਰਿਹਾਈ। ਉਸ ਓਂਕਾਰ ਮੰਤਰ ਦੇ ਲਕਸ਼ ਭਾਗ ਦੇ ਸੱਤਾ ਸਫੁਰਤੀ ਰੂਪੀ ਪਾਣ ਜੇਕਰ ਆਪ ਨੂੰ ਛੇਤੀ ਨਾ ਮਿਲੇ, ਤਾਂ ਫਿਰ ਇਹ ਸਰੂਪ ਰੂਪੀ ਘਰ ਵਾਲੇ ਆਪ ਬੇਸ਼ੱਕ ਮੇਰੇ ਨਾਲ ਝਗੜਾ ਕਰੋ ਕਿ ਮੈਂ ਸ੍ਰਿਸ਼ਟੀ ਨਹੀਂ ਰਚਦਾ। ਜੇਕਰ ਆਪ ਨੂੰ ਪਾਣ ਮਿਲ ਰਹੀ ਆ ਤੇ ਫਿਰ ਆਪ ਕਿਉਂ ਨਹੀਂ ਉੱਦਮ ਕਰਦੇ? ਕਬੀਰ ਜੀ ਦੇ ਪਾਸ ਪੰਡਿਤ ਨੇ ਸ਼ੰਕਾ ਕੀਤੀ ਕਿ ਨਿਰੰਕਾਰ ਦੀ ਰਚੀ ਹੋਈ ਜਿਹੜੀ ਸ੍ਰਿਸ਼ਟੀ ਦਾ ਕੋਈ ਹਿਸਾਬ ਵੀ ਹੈ ਕਿ ਨਹੀਂ? ਕਬੀਰ ਜੀ ਕਹਿੰਦੇ ਐਸਾ ਨਹੀਂ ਹੈ, ਉਹਦਾ ਹਿਸਾਬ ਕਿਵੇਂ ਹੋ ਸਕਦਾ? ਦੱਸ ਗਜੀ ਨਾ ਮਿਨੀਐ ਤੋਲ ਨਾ ਤੁਲੀਐ। ਇਹ ਸ੍ਰਿਸ਼ਟੀ ਪ੍ਰਤੱਖ ਗਜਾਂ ਨਾਲ ਮਿਣੀ ਨਹੀਂ ਜਾਂਦੀ ਤੇ ਪ੍ਰਤੱਖ ਵੱਟਿਆਂ ਨਾਲ ਤੋਲੀ ਨਹੀਂ ਜਾਂਦੀ।
ਤਾਂ ਫਿਰ ਤੁਸੀਂ ਕੁਝ ਕਰਕੇ ਜਾਣੇ ਕੀ ਕੁਝ ਕਰਕੇ ਜਾਣੇ ਸ੍ਰਿਸ਼ਟੀ ਨੂੰ? ਕਹਿੰਦੇ ਮਿਥਿਆ ਰੂਪ ਜਾਣਨਾ ਕਰੋ। ਤੇ ਮਿਥਿਆ ਕਿਸ ਤਰ੍ਹਾਂ ਨਿਸ਼ਚੇ ਕਰੇ? ਕਹਿੰਦੇ ਪਾਚਨ ਸੇਰ ਅਢਾਈ, ਅਢਾਈ ਜੋ ਮਾਤਰਾ ਨੇ ਨਾ, ਜੋ ਓਂਕਾਰ ਮੰਤਰ ਦੀਆਂ, ਇਹ ਮੰਤਰ ਹੈ ਵੇਦ ਦਾ ਸ਼੍ਰੋਮਣੀ। ਸੋ ਕਿਉਂਕਿ ਥੋੜਾ ਜਿਹਾ ਕਥਾ ਸੁਣਨ ਵਾਲੇ ਜਿਹੜੇ ਨਵੇਂ ਨਵੇਂ ਹੁੰਦੇ ਨੇ ਕਈ, ਜਾਂ ਬਹੁਤੇ ਜ਼ਿਆਦਾ ਸ਼ੋਰੂ ਜਿਹੇ ਹੁੰਦੇ ਨੇ ਨਾ, ਕਈ ਬਾਹਲੇ ਕਾਹਲੇ ਜੇ, ਉਹਨਾਂ ਨੂੰ ਸਮਝ ਸਮਝ ਘੱਟ ਹੁੰਦੀ, ਰੌਲਾ ਹੀ ਪਾਉਣ ਵਾਲੇ ਹੁੰਦੇ ਨੇ, ਉਹ ਸੁਣ ਲਓ ਵੀ ਇਹ ਕਥਾ ਜਿਹੜੀ ਆ ਨਾ, ਇਹ 600 ਸਾਲ ਪਹਿਲਾਂ ਦੀ ਹੈ, ਜਦੋਂ ਹਲੇ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਦਾ ਇਹ ਜੋ ਮਤ ਸੀ ਗੁਰਸਿੱਖੀ, ਇਹ ਪ੍ਰਾਰੰਭ ਹੋਈ ਨਹੀਂ ਸੀ, ਉਦੋਂ ਦੇ ਬਚਨ ਚੱਲਦੇ। ਫਿਰ ਤਾਂ ਕਈਆਂ ਨੂੰ ਹੁੰਦਾ ਉਹ ਵਿੱਚ ਆਹ ਬੋਲਤਾ ਉਹ ਬੋਲਤਾ, ਕਿਉਂਕਿ ਉਹਨਾਂ ਨੂੰ ਵੈਸੇ ਜ਼ਿਆਦਾ ਨਹੀਂ ਪਤਾ ਹੁੰਦਾ, ਇਹ ਰੌਲੇ ਕੇ ਸਿੱਖ ਜਿਹੜੇ ਵਿਚਾਰੇ ਐਵੇਂ ਰੌਲਾ ਪਾਉਣ ਵਾਲੇ ਹੁੰਦੇ ਨੇ, ਗਿਆਨ ਧਿਆਨ ਘੱਟ ਹੀ ਹੈ। ਸੋ ਇਸ ਕਰਕੇ ਇਹ ਦੱਸਣਾ ਜ਼ਰੂਰੀ ਹੋ ਜਾਂਦਾ। ਕਹਿਣ ਤੋਂ ਭਾਵ ਜੋ ਸੇਰ ਦਾ ਮਤਲਬ ਸ਼੍ਰੋਮਣੀ, ਸਭਨਾਂ ਦਾ ਅਢਾਈ ਆਸਰਾ ਰੂਪ ਹੈ ਪਰਮਾਤਮਾ, ਉਹਦੀ ਉਪਾਸ਼ਨਾ ਕਰੇ ਤਾਂ ਇਸ ਸੰਸਾਰ ਨੂੰ ਮਿਥਿਆ ਹੁੰਦਾ, ਮਿਥਿਆ ਪਾਚਨ ਪਰਪੱਕ ਕਰਨਾ ਜਾਣਦਾ। ਜੋ ਕਰ ਪਾਚਨ ਬੇਗ ਨਾ ਪਾਵੈ, ਝਗੜ ਕਰੈ ਘਰ ਹਾਈ। ਇੱਥੇ ਮੈਂ ਸੇਰ ਬੋਲ ਰਿਹਾ, ਸੱਸੇ ਦੇ ਪੈਰ ਵਿੱਚ ਬਿੰਦੀ ਨਹੀਂ ਲਾ ਰਿਹਾ। ਸੇਰ ਇਹ ਬੱਟੇ ਹੁੰਦੇ ਸੀ ਪਹਿਲਾਂ, ਪਾਈਆ, ਅੱਧਾ ਸੇਰ, ਫਿਰ ਸੇਰ, ਇੱਕ ਹੁੰਦਾ ਸ਼ੇਰ, ਸ਼ੇਰ ਹੁੰਦਾ ਜਿਹੜਾ ਸ਼ੇਰ ਹੁੰਦਾ ਜੰਗਲ 'ਚ, ਇਸ ਕਰਕੇ ਕਈਆਂ ਨੂੰ ਭੁਲੇਖਾ ਲੱਗ ਜਾਂਦਾ। ਕਹਿੰਦੇ ਪੰਡਿਤ, ਜੇਕਰ ਤੂੰ ਆਪਣੀ ਵਿੱਦਿਆ ਦੇ ਹੰਕਾਰ ਕਰਕੇ ਸੰਸਾਰ ਨੂੰ ਮਿਥਿਆ ਹੁੰਦਾ, ਮਿਥਿਆ ਪਾਚਨ ਹੁੰਦਾ ਪਰਪੱਕ ਕਰਨਾ, ਸ਼ੀਘਰ ਨਹੀਂ ਪਾਵੇਂਗਾ, ਛੇਤੀ ਨਹੀਂ ਪਾਵੇਂਗਾ, ਤਾਂ ਕਾਮ ਆਦਿਕ ਝਗੜਾ ਕਰਕੇ ਤੇਰੇ ਸਰੂਪ ਰੂਪੀ ਘਰ ਨੂੰ ਹਾਈ ਕਰ ਦੇਣਗੇ। ਕੀ ਕਰ ਦੇਣਗੇ? ਨਾਸ ਕਰ ਦੇਣਗੇ। ਸ਼ੰਕਾ ਹੋ ਗਈ, ਕਹਿੰਦਾ ਇਹ ਵੇਲਾ ਕਤ ਆਈ, ਇਸ ਦੁਨੀਆਂ ਦੀ ਉਤਪਤੀ ਦਾ ਵੇਲਾ ਕਦੋਂ ਆਣ ਕੇ ਪ੍ਰਾਪਤ ਹੁੰਦਾ? ਦਿਨ ਕੀ ਬੈਠ, ਜਿਸ ਵੇਲੇ ਬ੍ਰਹਮਾ ਦੇ ਆਯੂ ਰੂਪੀ ਦਿਨਾਂ ਦੀ ਬੈਠ ਸਮਾਪਤੀ ਹੁੰਦੀ ਹੈ। ਛੂਟੇ, ਕੂੰਡੇ, ਸਮੁੰਦਰ ਆਪਣੀ ਮਰਿਆਦਾ ਨੂੰ ਛੋੜ ਦਿੰਦੇ ਨੇ। ਗਲੋਬਲ ਵਾਰਮਿੰਗ ਆ ਜਿਹੜੀ ਹੁਣ ਹੋਣੀ ਹੈ, ਸਾਇੰਸ ਕਹਿ ਰਹੀ ਹੈ, ਇਹ ਪੁਰਾਣੀ ਬੋਲੀ ਆਪਣੇ ਕੋਲ, ਨਵੀਂ ਨਵੀਂ ਆਪਾਂ ਨਾਲ ਬੋਲ ਦਿੰਦੇ ਹਾਂ। ਭੀਗਾ, ਪੁਰੀਆਂ, ਕਹਿੰਦੇ ਬ੍ਰਹਮਪੁਰੀ, ਵਿਸ਼ਨਪੁਰੀ, ਸ਼ਿਵਪੁਰੀ, ਇੰਦਰਪੁਰੀ ਆਦਿਕ ਤਮਾਮ ਪੁਰੀਆਂ ਜਲ ਨਾਲ ਭਿੱਜ ਜਾਂਦੀਆਂ ਨੇ, ਉੱਥੇ ਵੀ ਆ ਜਾਂਦੀ, ਇਹਨੂੰ ਮਹਾਂਪਰਲੋ ਕਹਿੰਦੇ ਨੇ। ਛੋਛੀ ਨਲੀ, ਸੂਰਜ ਅਤੇ ਚੰਦਰਮਾ ਰੂਪੀ ਨਲੀਆਂ ਖਾਲੀ ਹੋ ਜਾਂਦੀਆਂ ਨੇ। ਸੋ ਜਦੋਂ ਸੱਤਾ ਖਿੱਚਦਾ ਪਰਮੇਸ਼ਰ, ਸੂਰਜ ਵੀ ਕਾਲਾ ਹੋ ਜਾਂਦਾ, ਚੰਦਰਮੀ ਵੀ, ਚੰਦਰਮਾ ਕਾਲਾ ਹੈ ਤਾਂ ਮਿੱਟੀ ਹੋਈ ਆ। ਬਸ ਉਹੀ ਗੱਲ ਆ ਜਿਵੇਂ ਆਪਣਾ ਸਰੀਰ ਹੈ, ਆਪਣਾ ਸਰੀਰ ਮਿੱਟੀ ਹੋਈ ਆ। ਹੁਣ ਆਪਣੇ ਅੰਦਰ ਜੋਤ ਆ ਤਾਂ ਕਿਵੇਂ ਗੱਲਾਂ ਮਾਰਦੇ, ਅੱਖਾਂ ਚਮਕਦੀਆਂ, ਕੰਨ ਸੁਣਦੇ ਆ, ਰੋਟੀ ਹਜ਼ਮ ਹੋ ਰਹੀ, ਗੱਲਾਂ ਮਾਰਦਾ ਬਹੁਤੀਆਂ ਹੰਕਾਰ ਦੀਆਂ, ਮਾਟੀ ਕੋ ਪੁੱਤਰਾ ਕੈਸੇ ਨੱਚਦਾ ਹੈ, ਦੇਖਿਆ ਦੇਖਿਆ ਸੁਣਿਆ ਬੋਲਿਆ ਦੌਰਿਓ ਫਿਰਦਾ ਹੈ। ਜਦੋਂ ਵਿੱਚੋਂ ਜੋਤ ਖਿੱਚ ਲਈ, ਧੜੰਮ ਕਰਕੇ ਡਿੱਗਿਆ ਤੇ ਉਹ ਪਤਾ ਵੀ ਲੱਗਦਾ ਭੱਠੀ ਦੇ ਵਿੱਚ, ਬਸ ਅੰਦਰ ਗਈ, ਸਰੀਰ ਅੰਦਰ ਗਿਆ ਤੇ ਬਾ ਲਓ ਜੀ ਸਵਾਹ ਲੈ ਜਾਓ। ਇਸੇ ਤਰ੍ਹਾਂ ਇਹ ਸਾਰਾ ਜਿਵੇਂ ਆਪਣਾ ਸਰੀਰ ਹੈ, ਚੰਦਰਮਾ, ਸੂਰਜ, ਤਾਰੇ, ਇਹ ਸਰੀਰ ਹੀ ਹੈ, ਧਰਤੀ ਵੀ, ਇਹਦੇ ਅੰਦਰ ਜੋਤ ਪਾਤੀ, ਜਦੋਂ ਜੋਤ ਖਿੱਚ ਲਈ ਤਾਂ ਇਹ ਬ੍ਰਹਿਮੰਡ ਵੀ ਇੱਕਦਮ ਸਭ ਸਮਾਪਤ। ਸੋ ਇਸ ਕਰਕੇ ਕਹਿੰਦੇ ਤੰਤ ਨਹੀਂ ਨਿਕਸਿਆ, ਕਿਰਨਾਂ ਰੂਪੀ ਤੰਦਾਂ ਫਿਰ ਸੂਰਜ ਚੰਦਰਮਾ ਵਿੱਚੋਂ ਨਹੀਂ ਨਿਕਲਦੀਆਂ ਜਦੋਂ ਉਹਨੇ ਜੋਤ ਖਿੱਚ ਲਈ। ਨਤਰ ਰਹੀ ਉਰਝਾਈ, ਇਸ ਸੰਸਾਰ ਰੂਪੀ ਚੱਕਰ ਦੀ ਜਿਹੜੀ ਤੁਰ ਵੀ ਉਲਝੀ ਨਹੀਂ ਰਹਿੰਦੀ, ਭਾਵ ਸਿਸ ਮਾਰ ਚੱਕਰ ਆਪਣੀ ਮਰਿਆਦਾ ਤੋਂ ਹਟ ਜਾਏਗਾ। ਖਸਮ ਕੀ ਬਰਕਸ, ਖਸਮ ਹੁੰਦਾ ਪਰਮੇਸ਼ਰ। ਹੁਣ ਪਰਮੇਸ਼ਰ ਨੇ ਸੰਸਾਰ ਸਭਾ ਜਿਹੜੀ ਆ ਨਾ, ਬਰਕਸ ਹੁੰਦੀ ਬਰਖਾਸਤ ਕਰ ਦਿੱਤੀ, ਉਠਾਉਣਾ ਕੀਤੀ ਹੈ। ਜਿਵੇਂ ਰਾਜਾ ਬੈਠਾ, ਸਭਾ ਲੱਗੀ ਹੋਈ ਹੈ, ਜਦੋਂ ਸਾਰਾ ਕੰਮ ਮੁੱਕ ਜਾਂਦਾ, ਰਾਜੇ ਨੇ ਜਾਣਾ ਹੁੰਦਾ ਮਹਿਲਾਂ ਨੂੰ, ਉਹ ਉੱਠ ਕੇ ਖੜਾ ਹੋ ਜਾਂਦਾ, ਸਭਾ ਬਰਖਾਸਤ ਹੁੰਦੀ ਹੈ, ਬਸ ਸਾਰੇ ਉੱਠ ਕੇ ਆਪੋ ਆਪਣੇ ਘਰਾਂ ਨੂੰ ਚਲੇ ਜਾਂਦੇ, ਰਾਜਾ ਮਹਿਲਾਂ ਨੂੰ ਚਲੇ ਜਾਂਦਾ। ਜਦੋਂ ਦੁਨੀਆਂ ਦੀ ਸਮਾਪਤੀ ਕਰਦੇ ਨੇ ਪਰਮੇਸ਼ਰ ਮਹਾਂਪਰਲੋਂ ਵੇਲੇ, ਉਹ ਸਭਾ ਬਰਖਾਸਤ, ਚਲੋ ਬਈ ਸਭ ਕੁਛ ਖਤਮ, ਫਿਰ ਇਕਾਂਤ ਹੋ ਕੇ ਬੈਠ ਜਾਂਦੇ ਨੇ। ਇਸੇ ਕਰਕੇ ਇੱਥੇ ਦੱਸਿਆ ਕਿ ਹੁਣ ਬਰਕਸ ਹੋ ਗਈ, ਤਾਂ ਫਿਰ ਜੁਲਾਹਾ ਜਿਹੜਾ ਬ੍ਰਹਮ ਔਰ ਈਸਾਈ ਰੁੱਸ ਕੇ ਕ੍ਰੋਧ ਦੇ ਸਹਿਤ ਹੋਇਆ ਚੱਲੇਗਾ। ਇਹ ਵੇਲਾ ਤਦ ਆਈ, ਇਸ ਵੇਲੇ ਇਹ ਉਤਪਤੀ ਦਾ ਵੇਲਾ ਆਵੇਗਾ। ਹੁਣ ਅਖੀਰਲੀ ਪੰਕਤੀ ਜੋ ਪਿੱਛੇ ਦੂਸਰੇ ਅੰਗ ਨਾਲ ਮੇਲ ਖਾਂਦੀ ਹੈ, ਜਦੋਂ ਕਿਹਾ ਸੀ ਕਿ ਆਪ ਨੇ ਦੁਨੀਆਂ ਦੀ ਰਚਨਾ ਕਰਨ ਵਿੱਚ ਦੇਰ ਕਿਉਂ ਲਾਈ ਹੈ, ਤਾਂ ਮਾਇਆ ਨੇ ਆਖਿਆ ਜੇਕਰ ਆਪ ਨਾ ਰਚੋਗੇ ਤਾਂ ਮੈਂ ਆਪੇ ਰਚ ਲਵਾਂਗੀ। ਇਸ ਪ੍ਰਕਾਰ ਸੁਣ ਕੇ ਪਰਮੇਸ਼ਰ ਨੇ ਆਖਿਆ ਛੋਟ ਪਸਾਰ ਈਹਾਂ ਰੋ ਬਪਰੀ, ਕਹੋ ਕਬੀਰ ਸਮਝਾਈਏ, ਮਾਇਆ ਤੂੰ ਇਸ ਇੱਛਾ ਰੂਪੀ ਪਸਾਰੇ ਨੂੰ ਛੱਡ ਕੇ
मेरे विच रहना कर क्योंकि तू मेरे बिना कुछ नहीं कर सकती। जदों इस प्रकार समझाया तो माया नूं समझ आई क्योंकि एक नियम है कि माता पिता बिना बाल नहीं हुंदा। जिवें इस तरीके नाल ये पंडित जी निरंकार आप सब तो वड्डा जुलाहा क्योंकि माया नाल मिलके जगत रूपी ताणी नूं तणदा ते बुणदा। कोरी को काहू मर्म न जाना, सब जग आन तनायो ताना रहाओ, जब तुम सुन ले वेद पुराना तब हम इतना पसरियो ताना। 484 अंग ते भगत कबीर जी दे शब्दां विच फेर आवेगा दोबारा, काफी सोहना उत्थे विस्तार होना है।